शब्द गुरु सतगुरु श्री गुरु दीप निवास साहिब श्री गुरु ग्रंथ साहब महाराज दी पवित्र गोद जुड़ बैठे मौजूद हाजरीन आओ सब तो पहला गुरुदेव पातशाह की बख्शिश मुकद्दस फतेह बुलंद करिए प्यार सहित आखना जी वाहिगुरु जी का खालसा वाहिगुरु जी की फतेह। गुरुद्वारा साहिब की प्रबंधक कमेटी और भाई तारू सिंह दस्तार सिखलाई सेवा सोसाइटी के वलों कलगीधर पातशाह गुरु गोबिंद सिंह महाराज के लखते जिगर साहिबजादा अजीत सिंह जी के जन्म दिहाड़े में संबंधित यह समागम उलीकिया गया है, क्योंकि अक्सर जो असी साहिब अजीत सिंह जी का जिक्र करते हैं पहली तो सब तो वड्डी गल अहम यह है कि गुरु साहब के सपुत्र बाकी जामिया के विच भी ने, गुरु नानक साहब के सपुत्र ने, गुरु अंगद साहब के सपुत्र ने, गुरु अमरदास पातशाह के सपुत्र ने, पर साहिबजादे शब्द अखवाउण का माण हासिल कलगीधर पातशाह गुरु गोबिंद सिंह महाराज के चार फरजंदा नूं होया। पर जदों असीं इतिहासिक परंपरा की इतिहासिक लड़ी की गल करते हैं तो साहिबजादा अजीत सिंह का नाम साड़ी ज़हनियत दे विच आउंदिया ही सानू चमकौर की जिहड़ी जंग है वह साड़ी मानसिकता दे विच अपने आप प्रगट हुंदी है और सानू इंज लगता है कि साहिबजादा अजीत सिंह ने वड्डी भूमिका चमकौर की जंग दे विच ही निभाई होगी। इतिहास का अध्ययन जां मुलांकण ना करन करके असीं बस्सी कलां की जंग, पोठोहार की संगत वाली जंग, बजरूड़ की जंग, रोपड़ की जंग, मलकपुर रंगड़ा की जंग, इस तो अलावा जगतुल्ला खान के नाल जंग, अजान खान के नाल जंग, भीम चंद का मुकाबला, असी सत्त अठ युद्धा दे विच जिहड़ी साहिब अजीत सिंह की भूमिका बिल्कुल उन्हों दरकिनार कर चुके अपनी मानसिकता दे विच। वो एक सच है कि बहुत सारा इतिहास का इन्ना उचेरा पक्ष है जिहड़ा हौली हौली साड़ी मानसिकता दे विच्चों विसर गया। कारण शायद इतिहास के प्रति साड़ी अणदेखी, दूसरा इतिहासिक स्रोतों की संभाल ना करना, ते तीसरा जिहड़ी साड़े स्रोतों के विच मिलावट हो चुकी है उस मिलगोभे नूं दूर करके एक प्रमाणिक इतिहास का स्रोत ग्रंथ तैयार ना करना। ये कुछ कारण ने जिन्हां दे करके साडे इतिहास दीआं बहुत वड्डीआं लड़ियां साडे तो दूर हुंदीआं जा रहीआं। मैं एक छोटी जी उदाहरण तुहाडे नाल सांझी करां साहिब अजीत सिंह हुणां दी वार्तालाप छेड़न तो पहला। मैं औरंगजेब दी जीवन दी एक फारसी दी किताब है मुअस्सरे आलमगीरी, मैं उसनों पढ़ रहा सी। उहदा अंग्रेजी अनुवाद जादूनाथ सरकार ने किया है, जिहड़ा मूल खरड़ा है वह फारसी दे विच है, साकी मुस्ताद अली खान का लिखा होया। अंग्रेजी की जिहड़ी उसकी व्याख्या है फारसी तो अंग्रेजी दे विच, उहदे विच वह नाम नहीं आता जिस नाम का तुहाडे नाल मैं जिक्र कर लगा, नाम नहीं आता। फारसी के स्रोत दे विच जिक्र आता है 394 नंबर सफ़े के उपर कि औरंगजेब दक्षण दे विच शोलापुर नगर दे विच बैठा है, एक व्यक्ति आके पेश होया, उस व्यक्ति का नाम है भागू वणजारा। उन्हें कोई गुनाह किया है, क्योंकि फिर वह औरंगजेब के दरबार च पेश होया तो औरंगजेब उसकी आमद के उपर एक शेर बोलता है। औरंगजेब पता की कहिंदा है, कहिंदा ई दरबारे मी दरगाहे ना उम्मीदी नेस्त सदबार अगर तौबा कर दमबाज आ। असी कई वारी बच्चा जिद करे तो कहने ना कि बाज आ जा, नहीं तो फिर बाज का भाव हुंदा मेरे अधीन आ जा। औरंगजेब उस भागू नाम के व्यक्ति नूं कह रहा है कि ये जिहड़ा मेरा दरबार है ये इन्ना खुल दिली का दरबार है कि तू 100 भी गुनाह करके अपने गुनाहों की तौबा कर लवे ना, मैं तेनों फिर भी बख्श देना।
ਇਹਦਾ ਮਤਲਬ ਕਿ ਉਸ ਵਿਅਕਤੀ ਦੀ ਔਰੰਗਜ਼ੇਬ ਦੀ ਨਜ਼ਰ ਦੇ ਵਿੱਚ ਅਹਿਮੀਅਤ ਹੈ। ਫਿਰ ਮੈਂ ਵੇਖਿਆ ਕਿ ਇਹਨੇ ਗੁਨਾਹ ਕੀ ਕੀਤਾ। ਮੈਂ ਮੁਅੱਸਰੀ ਆਲਮਗੀਰੀ ਦੇ ਪਿੱਛੇ ਪੜ੍ਹਿਆ ਅਤੇ ਔਰੰਗਜ਼ੇਬ ਦੇ ਕੋਲ ਇੱਕ ਖਬਰ ਆਈ ਹੈ ਕਿ ਕੁਹਾਟ ਦੇ ਇਲਾਕੇ ਦੇ ਵਿੱਚ ਜਿਹੜਾ ਅਟਕ ਦਰਿਆ ਔਰ ਖੁਰਮ ਦਰਿਆ ਦੇ ਵਿਚਕਾਰ ਦਾ ਇਲਾਕਾ ਹੈ, ਉਸ ਇਲਾਕੇ ਦੇ ਵਿੱਚ ਮੁੱਲਾ ਚਲਾਕ ਔਰ ਮੁਹੰਮਦ ਸ਼ਾਹ ਅਤੇ ਭਾਗੂ ਵਣਜਾਰੇ ਨੇ ਬਗਾਵਤ ਕਰ ਦਿੱਤੀ ਹੈ। ਫਿਰ ਮੈਂ ਉਸ ਬਗਾਵਤ ਦੇ ਬਾਰੇ ਖੋਜ ਕੀਤੀ ਅਤੇ ਇਹ ਬਗਾਵਤ ਜਿਹੜੀ ਹੈ 1667 ਅਤੇ 1668 ਦੇ ਵਿੱਚ ਹੋਈ। ਇਸ ਬਗਾਵਤ ਦਾ ਜ਼ਿਕਰ ਮੈਨੂੰ ਅਫਗਾਨਿਸਤਾਨ ਦੇ ਵਿੱਚ ਜਿਹੜੀ ਪਠਾਨ ਅਤੇ ਮੁਗਲੀਆ ਹਕੂਮਤ ਹੈ ਉਹਦੇ ਨਾਲ ਸੰਬੰਧਿਤ ਤਿੰਨ ਸਰੋਤਾਂ ਦੇ ਵਿੱਚ ਮਿਲ ਗਿਆ। ਇਹ ਪਤਾ ਲੱਗ ਗਿਆ ਕਿ ਇਹ ਭਾਗੂ ਵਣਜਾਰਾ ਜਿਹੜਾ ਇਹਦੇ ਕੋਲ 500 ਪਿੰਡਾਂ ਦੀ ਮਲਕੀਅਤ ਸੀ, ਬਹੁਤ ਵੱਡਾ ਵਣਜਾਰਾ ਸੀ। ਇਸ ਨੇ ਬਗਾਵਤ ਕਰ ਦਿੱਤੀ। ਔਰੰਗਜ਼ੇਬ ਨੇ ਇਸ ਨੂੰ 2 ਵਾਰੀ ਬਗਾਵਤ ਕਰਨ ਤੋਂ ਬਾਅਦ ਵੀ ਮਾਫ਼ ਕਰ ਦਿੱਤਾ ਕਿਉਂਕਿ ਬੜੀ ਵਧੀਆ ਰਿਆਸਤ ਦਾ ਉੱਥੇ ਇਹਨੇ ਪ੍ਰਬੰਧ ਕੀਤਾ ਹੋਇਆ ਸੀ। ਬਾਅਦ ਵਿੱਚ ਕਿੱਥੇ ਗਿਆ ਔਰ ਇਹ ਕੌਣ ਸੀ? ਤੁਸੀਂ ਹੁਣ ਖਿਆਲ ਕਰਿਓ, ਮੈਨੂੰ ਨਹੀਂ ਲੱਗਦਾ ਕਿ ਅਸੀਂ ਉਸ ਸਰੋਤ ਨੂੰ ਪੜ੍ਹਿਆ ਹੋਵੇਗਾ। ਇਹ ਜਿਹੜਾ ਭਾਗੂ ਵਣਜਾਰਾ ਹੈ ਜਿਸ ਨੇ ਉਹਨਾਂ ਸਮਿਆਂ ਦੇ ਵਿੱਚ ਅਟਕ ਦੇ ਕੰਢੇ ਦੇ ਉੱਪਰ ਸੱਦੋ ਜਈ ਅਤੇ ਯੂਸਫ ਜਈ ਪਠਾਣਾ ਦੇ ਇਲਾਕੇ ਦੇ ਵਿੱਚ ਰਿਆਸਤ ਕਾਇਮ ਕੀਤੀ, ਇਹ ਭਾਈ ਮਨੀ ਸਿੰਘ ਦੇ ਚਾਚੇ ਨਠੀਏ ਦਾ ਸਪੁੱਤਰ ਭਾਗੂ ਵਣਜਾਰਾ ਸੀ ਜਿਹੜਾ ਬਾਅਦ ਦੇ ਵਿੱਚ ਅੰਮ੍ਰਿਤ ਛਕ ਕੇ ਭਗਵੰਤ ਸਿੰਘ ਬਣਦਾ ਹੈ ਅਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਭਗਵੰਤ ਸਿੰਘ, ਕੌਰ ਸਿੰਘ, ਬਾਜ ਸਿੰਘ ਅਤੇ ਸ਼ਾਮ ਸਿੰਘ ਇਹ 4 ਭਰਾ ਸ਼ਹੀਦ ਹੁੰਦੇ ਨੇ। ਇਤਿਹਾਸ ਦੀ ਲੜੀ ਬਿਲਕੁਲ ਗੁਆਚ ਚੁੱਕੀ ਹੈ, ਬਿਲਕੁਲ ਗੁਆਚ ਚੁੱਕੀ ਹੈ। ਕਾਰਨ ਇਹੀ ਹੈ, ਸਰੋਤਾਂ ਦੀ ਖੋਜ ਦੇ ਉੱਪਰ ਕੰਮ ਵੀ ਮੁੱਕ ਚੁੱਕਾ ਹੈ, ਸਰੋਤਾਂ ਦੀ ਸੰਭਾਲ ਖਤਮ ਹੁੰਦੀ ਜਾ ਰਹੀ ਹੈ। ਜਿਹੜੀਆਂ ਭਾਸ਼ਾਵਾਂ ਦੇ ਵਿੱਚ ਪੁਰਾਤਨ ਸਰੋਤ ਨੇ ਉਹ ਭਾਸ਼ਾਵਾਂ ਖਤਮ ਹੁੰਦੀਆਂ ਜਾ ਰਹੀਆਂ। ਪਰ ਖੈਰ, ਜਿੰਨੇ ਕੁ ਬੈਠੇ ਹਾਂ ਕੋਸ਼ਿਸ਼ ਕਰੀਏ ਕਿ ਗੁਰੂ ਦੀ ਗੋਦ ਦੇ ਵਿੱਚ ਇਤਿਹਾਸ ਦੇ ਇਸ ਪ੍ਰਸੰਗ ਨੂੰ ਸਰਣ ਕਰਨ ਦੇ ਵਾਸਤੇ ਤਨ ਔਰ ਮਨ ਦਾ ਟਿਕਾ, ਹਾਜ਼ਰ ਔਰ ਹਜ਼ੂਰ, ਅਸੀਂ ਇਹ 2 ਸ਼ਬਦ ਗੁਰੂ ਸਾਹਿਬ ਦੇ ਵਾਸਤੇ ਅਰਦਾਸ ਦੇ ਵਿੱਚ ਵਰਤਦੇ ਹਾਂ, ਹਾਜ਼ਰਾ ਹਜ਼ੂਰ, ਦੋਵੇਂ ਸ਼ਬਦ ਫਾਰਸੀ ਦੇ ਨੇ। ਅਸੀਂ ਕਈ ਵਾਰੀ ਗੁਰੂ ਦੇ ਕੋਲ ਤਨ ਕਰਕੇ ਹਾਜ਼ਰ ਹੁੰਦੇ ਹਾਂ, ਮਨ ਹਜ਼ੂਰੀ ਦੇ ਵਿੱਚ ਨਹੀਂ ਹੁੰਦਾ, ਬਹੁਤ ਵਾਰੀ ਇੰਝ ਹੁੰਦਾ। ਅਤੇ ਕਈ ਵਾਰੀ ਤਨ ਕਰਕੇ ਗੁਰੂ ਦੇ ਕੋਲ ਨਹੀਂ ਹੁੰਦੇ, ਮਨ ਹਜ਼ੂਰੀ 'ਚ ਹੁੰਦਾ ਹੈ, ਮਨ ਦੇ ਵਿੱਚ, ਜ਼ਹਿਨੀਅਤ ਦੇ ਵਿੱਚ ਖਿਆਲ ਪਰਮਾਤਮਾ ਦੇ ਬਾਰੇ ਚੱਲ ਰਹੇ ਹੁੰਦੇ ਨੇ, ਗੁਰੂ ਦੀ ਗੋਦ 'ਚ ਨਹੀਂ ਬੈਠੇ ਹੁੰਦੇ, ਹਾਜ਼ਰ ਨਹੀਂ ਹੁੰਦੇ, ਮਨ ਹਜ਼ੂਰੀ 'ਚ ਹੁੰਦਾ ਹੈ। ਕਈ ਵਾਰੀ ਤਨ ਹਾਜ਼ਰ ਹੁੰਦਾ ਹੈ, ਮਨ ਹਜ਼ੂਰੀ 'ਚ ਨਹੀਂ ਹੁੰਦਾ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਦੀ ਇੱਕ ਛੋਟੀ ਜਿਹੀ ਘਟਨਾ। 2 ਭਰਾ ਇੱਕ ਪਿੰਡ ਦੇ ਵਿੱਚੋਂ ਕਲਗੀਧਰ ਪਾਤਸ਼ਾਹ ਦੇ ਦੀਦਾਰ ਕਰਨ ਦੇ ਵਾਸਤੇ ਅਨੰਦਪੁਰ ਸਾਹਿਬ ਨੂੰ ਚੱਲੇ, ਘੋੜਿਆਂ ਦੇ ਉੱਪਰ ਕਾਠੀਆਂ ਪਾਈਆਂ, ਸਵਾਰ ਹੋਏ, ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ। ਇੱਕ ਪਿੰਡ ਦੇ ਵਿੱਚ ਇੱਕ ਮੇਲਾ ਲੱਗਾ ਹੋਇਆ ਸੀ। ਇੱਕ ਜਿਹੜਾ ਛੋਟਾ ਭਰਾ ਹੈ ਉਹ ਕਹਿੰਦਾ ਹੈ ਵੱਡੇ ਨੂੰ ਕਿ ਮੈਂ ਮੇਲਾ ਵੇਖਣਾ। ਵੱਡਾ ਕਹਿੰਦਾ ਨਹੀਂ, ਅਸੀਂ ਤਾਂ ਗੁਰੂ ਸਾਹਿਬ ਦੇ ਦੀਦਾਰ ਕਰਨ ਵਾਸਤੇ ਘਰੋਂ ਨਿਕਲੇ ਸੀ, ਮੈਂ ਮੇਲਾ ਨਹੀਂ ਵੇਖਣਾ, ਮੈਂ ਤਾਂ ਗੁਰੂ ਸਾਹਿਬ ਦੇ ਕੋਲ ਜਾਣਾ। ਇਸੇ ਗੱਲ ਤੋਂ ਦੋਵਾਂ ਦੇ ਵਿੱਚ ਤਕਰਾਰਬਾਜ਼ੀ ਹੋ ਗਈ। ਫੈਸਲਾ ਇਹ ਹੋਇਆ, ਠੀਕ ਹੈ ਤੂੰ ਮੇਲਾ ਵੇਖ ਲਾ, ਮੈਂ ਗੁਰੂ ਸਾਹਿਬ ਦੇ ਕੋਲ ਜਾ ਰਿਹਾ। ਜਿਹੜਾ ਮੇਲਾ ਵੇਖ ਰਿਹਾ, ਉਹਨਾਂ ਸਮਿਆਂ ਦੇ ਵਿੱਚ ਮੇਲਿਆਂ ਦੇ ਵਿੱਚ ਕੱਠ ਪੁਤਲੀਆਂ ਦੀਆਂ ਖੇਡਾਂ ਹੀ ਹੁੰਦੀਆਂ ਸੀ, ਉਹ ਕੱਠ ਪੁਤਲੀਆਂ ਜਿਹੜਾ ਨਚਾ ਰਿਹਾ ਉਹਨੂੰ ਵੇਖ ਰਿਹਾ, ਅਤੇ ਕੱਠ ਪੁਤਲੀਆਂ ਦੇ ਨਾਚ ਨੂੰ ਵੇਖਦਾ ਵੇਖਦਾ ਪਤਾ ਕੀ ਸੋਚ ਰਿਹਾ ਹੈ? ਪਰਮਾਤਮਾ, ਅਸੀਂ ਵੀ ਤਾਂ ਤੇਰੀਆਂ ਕੱਠ ਪੁਤਲੀਆਂ ਹਨ, ਸਾਡੀ ਡੋਰ ਵੀ ਤਾਂ ਤੇਰੇ ਹੱਥਾਂ ਦੇ ਵਿੱਚ ਹੈ ਨਾ। ਜਿਸ ਤਰ੍ਹਾਂ ਇਹ ਕੱਠ ਪੁਤਲੀਆਂ ਨੂੰ ਨਚਾਉਣ ਵਾਲਾ ਹੱਥ ਦੇ ਧਾਗੇ ਦੇ ਨਾਲ ਇਹਨਾਂ ਨੂੰ ਨਚਾ ਰਿਹਾ, ਸਾਹਾਂ ਦੀ ਡੋਰ ਪਰਮਾਤਮਾ ਤੇਰੇ ਹੱਥ ਦੇ ਵਿੱਚ ਹੈ, ਤੂੰ ਸਾਨੂੰ ਨਚਾ ਰਿਹਾ, ਵੇਖ ਨਾਚ ਰਿਹਾ, ਪਰ ਉਹਦੀ ਜਿਹੜੀ ਸੁਰਤ ਹੈ ਉਹ ਰੂਹਾਨੀਅਤ ਦੇ ਉੱਪਰ ਕੇਂਦਰਿਤ ਹੈ। ਦੂਸਰਾ ਰਸਤੇ ਵਿੱਚ ਸੋਚਦਾ ਜਾ ਰਿਹਾ ਕਿ ਪਤਾ ਨਹੀਂ ਕਿੰਨਾ ਮੇਲੇ ਦੇ ਵਿੱਚ ਆਨੰਦ ਲੈਂਦਾ ਹੋਵੇਗਾ। ਗੁਰੂ ਦੀ ਹਜ਼ੂਰੀ ਦੇ ਵਿੱਚ ਵੀ ਪਹੁੰਚ ਗਿਆ, ਉੱਥੇ ਵੀ ਉਹਦੀ ਸੁਰਤ ਮੇਲੇ ਦੇ ਵਿੱਚ ਹੈ ਕਿ ਮੈਂ ਤਾਂ ਆ ਗਿਆ, ਪਤਾ ਨਹੀਂ ਉਹ ਮੇਲੇ ਦੇ ਵਿੱਚ ਕੀ ਖਾਂਦਾ ਹੋਵੇਗਾ, ਉਹ ਕੀ ਵੇਖਦਾ ਹੋਵੇਗਾ। ਰਿਹਾ ਨਾ ਗਿਆ, ਸਾਡੀ ਆਦਤ ਹੁੰਦੀ ਹੈ, ਨਹੀਂ ਰਿਹਾ ਗਿਆ, ਗੁਰੂ ਪਾਤਸ਼ਾਹ ਨੂੰ ਸ਼ਿਕਾਇਤ ਕਰ ਦਿੱਤੀ, ਪਾਤਸ਼ਾਹ
ਅਸੀਂ ਆਏ ਤਾਂ ਦੋਵੇਂ ਸੀ, ਮੇਰਾ ਛੋਟਾ ਭਰਾ ਵੀ ਆਇਆ ਸੀ, ਉਹ ਥੋੜ੍ਹਾ ਚੰਚਲ ਸੁਭਾਅ ਦਾ ਹੈ, ਉਹ ਰਸਤੇ ਦੇ ਵਿੱਚ ਮੇਲਾ ਵੇਖਣ ਲੱਗ ਗਿਆ, ਤੁਹਾਡੀ ਹਜ਼ੂਰੀ 'ਚ ਨਹੀਂ ਪਹੁੰਚਿਆ ਅਤੇ ਮੈਂ ਤੁਹਾਡੇ ਸਨਮੁਖ ਹਾਜ਼ਰ ਹੋ ਗਿਆ। ਅਤੇ ਪਾਤਸ਼ਾਹ ਨੇ ਜਵਾਬ ਬੜਾ ਪਿਆਰਾ ਦਿੱਤਾ ਕਿ ਤੂੰ ਤਨ ਕਰਕੇ ਹਾਜ਼ਰ ਹੋ ਗਿਆ ਪਰ ਹਜ਼ੂਰੀ ਮੇਲੇ ਦੇ ਵਿੱਚ ਹੈ, ਉਹ ਤਨ ਕਰਕੇ ਹਾਜ਼ਰ ਨਹੀਂ ਹੋਇਆ ਪਰ ਉਹਦੀ ਹਜ਼ੂਰੀ ਗੁਰੂ ਦੇ ਵਿੱਚ ਹੈ। ਇਹ ਦੋ ਗੱਲਾਂ ਬੜੀਆਂ ਅਹਿਮ ਨੇ ਕਿ ਤਨ ਕਰਕੇ ਹਾਜ਼ਰ ਹੋਣਾ ਅਤੇ ਮਨ ਗੁਰੂ ਦੀ ਹਜ਼ੂਰੀ ਦੇ ਵਿੱਚ ਹੋਣਾ।